ਹੁਣੇ ਚੱਲੇ ਨੇ ਬੋਡੀਗਾਰਡ ਦੀ ਮਿੰਤਾ ਕਰਨ ਵੀ ਸਾਨੂੰ ਅੰਦਰ ਵਾੜ ਲਓ, ਆਉਣਗੇ ਬੇਇੱਜ਼ਤੀ ਕਰਾ ਕੇ। ਸੋ ਦਿਸ ਇਜ਼ ਦਾ ਨੈਕਸਟ ਡੇ। ਕੱਲ੍ਹ ਰਾਤ ਬਹੁਤ ਜ਼ਿਆਦਾ ਥੱਕ ਗਏ ਸੀ ਐਂਡ ਮਾਈ ਹੈਡ ਵਾਜ਼ ਲਿਟਰਲੀ ਪੇਨਿੰਗ। ਅਤੇ ਦਿਸ ਇਜ਼ ਆਰ ਰੂਮ ਡੋਮੈਟਰੀ ਹੋਸਟਲ ਮੁੰਬਈ। ਅਤੇ ਕੱਲ੍ਹ ਰਾਤ ਪਾਰਟੀ ਪੁਟੀ ਤੋਂ ਬਾਅਦ ਸਰ ਬਹੁਤ ਜ਼ਿਆਦਾ ਦੁੱਖ ਰਿਹਾ ਸੀ। ਅਤੇ ਚਲੋ ਹੁਣ ਨੈਕਸਟ ਡੇ ਸਟਾਰਟ ਕਰਦੇ ਹਾਂ। ਤਿਆਰ ਤਿਆਰ ਹੋ ਕੇ ਹੁਣ ਜੋਬਰ ਨਿਕਲਣ ਲੱਗੇ ਨੇ ਕਿੱਧਰ ਨੂੰ? ਆਹ ਮੁੱਛਾਂ ਮੁੱਛਾਂ ਚੱਲੀ ਯਾਰ, ਅੰਧੇਰੀ ਅੰਧੇਰੀ ਈਸਟ ਨਾਮ ਬੜੇ ਖਤਰਨਾਕ ਨੇ ਉਹਦੇ, ਸੈਂਟਾ ਕਰੂਸ। ਚਲੋ ਚਲੀਏ। ਬੋਂਬੇ 'ਚ 3 ਦਿਨਾਂ ਤੋਂ ਬਾਰਿਸ਼ ਹੋ ਰਹੀ ਸੀਗੀ। ਥੈਂਕ ਗੋਡ ਅੱਜ ਮੌਸਮ ਥੋੜ੍ਹਾ ਜਿਹਾ ਸਾਫ਼ ਹੈ, ਬਟ ਮੀਂਹ ਪੈ ਚੁੱਕਿਆ ਪਰ ਕੋਈ ਸਾਈਨ ਲੱਗ ਨਹੀਂ ਰਿਹਾ। ਕੱਲ੍ਹ ਰਾਤ ਵੀ ਪੈ ਰਿਹਾ ਸੀ ਪਤਾ। ਬੋਂਬੇ ਆ ਕੇ ਜੇ ਆਟੋ ਇਸ ਬਾਰੇ ਨਹੀਂ ਕੀਤੀ ਤਾਂ ਕੀ ਕੀਤਾ। ਇਹ ਮੁੰਬਈ ਹੈ ਮੇਰੀ ਜਾਨ। ਮੈਟਰੋ ਤਾਂ ਸੀਗੀ ਗੁੱਡ, ਹੁਣ ਐਕਸਪੀਰੀਅੰਸ ਕਰਨ ਲੱਗੇ ਹਾਂ ਲੋਕਲ ਟ੍ਰੇਨ। ਅਤੇ ਮੈਨੂੰ ਨਹੀਂ ਲੱਗਦਾ ਮੈਨੂੰ ਕੈਮਰਾ ਇੱਥੇ ਯੂਜ਼ ਕਰਨਾ ਚਾਹੀਦਾ, ਕਿਉਂਕਿ ਜੋ ਸਭ ਨੂੰ ਪਤਾ ਹੀ ਹੈ ਕਿੰਨੇ ਵਧੀਆ ਵਧੀਆ ਬੰਦੇ ਉਰੇ ਹੁੰਦੇ ਨੇ, ਮਿੰਟ 'ਚ ਖੋ ਕੇ ਲੈ ਜਾਂਦੇ ਨੇ, ਹੈ ਨਾ? ਤੁਹਾਨੂੰ ਸਾਊਥ ਬੋਂਬੇ ਦਿਖਾਵਾਂਗੇ। ਹਾਂ, ਸਾਊਥ ਬੋਂਬੇ ਫਿਲਮ ਸਿਟੀ, ਸਾਊਥ ਬੋਂਬੇ 'ਚ ਸਾਊਥ ਬੋਂਬੇ ਸ਼ਾਮ ਨੂੰ ਫਿਲਹਾਲ ਫਿਲਮ ਸਿਟੀ ਦਿਖਾਵਾਂਗੇ, ਠੀਕ ਹੈ ਜੀ? ਫਿਲਹਾਲ ਅਸੀਂ ਲੋਕਲ 'ਚ ਚੜ੍ਹਨ ਲੱਗੇ ਹਾਂ, ਜੇ ਸੀਟ ਮਿਲ ਗਈ। ਬਾਏ ਬਾਏ। ਸੁੱਖੀ ਐਡਾ ਵੱਡਾ ਪੱਖਾ ਦੇਖਿਆ ਕਦੇ? ਉਹ ਦੇਖ ਕਿੱਡਾ ਪੱਖਾ ਬਾਈ, ਨਿਆਰੇ ਅਲੱਗ ਹੀ ਨੇ ਉਰੇ। ਫਿਲਮ ਸਿਟੀ ਤਾਂ ਪਹੁੰਚ ਗਏ ਹਾਂ, 1:30 ਵਜੇ ਦਾ ਟੂਰ ਆ, 1 ਵਜ ਗਿਆ, 1:30 ਵਜੇ ਦਾ ਹੀ ਹੈ, ਸਵਾ ਇੱਕ ਦਾ। ਅਤੇ ਇੱਕ ਗੱਲ ਜਿਹੜੀ ਬੋਂਬੇ 'ਚ ਬੁਰੀ ਲੱਗੀ ਆ ਉਹ ਇਹ ਆ ਵੀ ਯਾਰ ਸਿਗਰਟ ਨਹੀਂ ਪੈਣ ਪਬਲਿਕ ਏਰੀਆ, ਕੋਈ ਕਿਤੇ ਵੀ ਸਿਗਰਟ ਪੀ ਰਿਹਾ, ਲੇਡੀਜ਼ ਪੀ ਰਹੀਆਂ ਨੇ, ਜੈਂਟਸ ਵੀ ਪੀ ਰਹੇ ਨੇ, ਕੀ ਕਹੀਏ। ਸਹੀ ਗੱਲ ਆ, ਕੱਲ੍ਹ ਦਾ ਮੈਂ ਇੱਧਰ ਆਇਆ ਹੋਇਆ ਬੋਂਬੇ, ਅਤੇ ਕੱਲ੍ਹ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਮੈਂ ਸਿਗਰਟ ਪੀਤੀ ਨਹੀਂ, ਬਟ ਜਿੰਨਾ ਮੈਂ ਧੂੰਆਂ ਉਹਦਾ ਸੁੰਘ ਚੁੱਕਿਆ, ਘੱਟ ਵਾਲੀ ਮੈਂ ਇੱਕ ਪੈਕਟ ਫੂਕ ਚੁੱਕਿਆ। ਪਾਰਟੀਜ਼ ਵਗੈਰਾ ਕਾਹਦੀ ਪਾਰਟੀਜ਼ ਨੇ ਸਿਗਰਟ, ਮੇਰਾ ਕੋਈ ਮਨ ਨਹੀਂ ਕਰਦਾ ਸੀ, ਮੇਰਾ ਕਰਦਾ ਹੋਵੇ ਮੈਂ ਕਹਿ ਨਹੀਂ ਸਕਦਾ। ਹੁਣੇ ਹੁਣੇ ਛਾਤਾ ਘੁੰਮਾ ਕੇ ਹਟੇ ਹਾਂ ਇੱਕ ਊਬਰ 'ਚ, ਭੁੱਲ ਗਏ ਊਬਰ ਡਰਾਈਵਰ ਨੂੰ ਫੋਨ ਕੀਤਾ, ਪਰ ਹੁਣ ਕਿੱਥੇ ਲੱਗਣਾ ਐਜ਼ ਯੂਜ਼ੂਅਲ। ਲਾਸਟ ਵਾਲੀਆਂ 4 ਸੀਟਾਂ ਆਪਣੀਆਂ, 1 ਮਿੰਟ ਵਿੰਡੋਜ਼ ਕਵਰ ਕਰ ਲਓ ਆਪਣੀਆਂ ਨੇ। ਫਾਈਨਲ ਇਨਸਾਈਡ ਦਾ ਬਸ ਦੇਖ ਰਿਹਾ ਹੁਣ, 650 ਰੁਪਏ ਦਾ ਵਰਥ ਹੈ ਜਾਂ ਨਹੀਂ, ਸ਼ੋਰ ਬਹੁਤ ਹੈ। ਮੈਂ ਲੈਂਸ ਵੀ ਚੇਂਜ ਕਰ ਰਿਹਾ, ਹੁਣ ਤੋਂ ਵੋਇਸ ਓਵਰ ਆਊਗਾ। यहाँ पर होती है, उसके बाद VFX में जाता है, कोई काम होता है कुछ। On the right side, this is the set of a serial called Sarugam Sampan with all quality, right? About the lady. Well, the name of this location is Welcome Ground. The famous movie of Akshay Kumar and Katrina Welcome was shot. A famous song of a movie Raw Chettiyan Kanaiya with
हमारी फिल्म सिटी का नाम है दादा साहेब फाल्के चित्र नगरी, क्योंकि दादा साहेब फाल्के जी ने हमारी भारत की पहली फिल्म बनाई जिसका नाम है राजा हरिश्चंद्र, जो 1913 में आई। उन्हीं को सम्मानित करने के लिए 1977 में फिल्म सिटी बनी है और नामकरण हुआ है 2001 में। अक्षय कुमार और कतरीना की वेलकम देखी आप लोगों ने, तेरा शराफा ऐसा है हम दम दम। भगवान का दिया सब कुछ है, दौलत है शौहरत है कैसा नाम है रे काला साला मजनू जलता है आलू ले लो कांदा ले लो। फिल्म जीरो उस मूवी के अंदर आपने शाहरुख खान को छोटा सा पौना देखा है जो कि VFX से किया गया है, जो कि यहीं पर ही हुआ है। यहाँ पर बड़े बड़े अवार्ड फंक्शंस होते हैं और आइटम नंबर्स वहीं पर पहले दिस व्हाइट बिल्डिंग इज एक्चुअली रिलायंस मीडिया वर्क स्टूडियो। इनसाइड दिस वी हैव मोर देन 25 स्टूडियोज ऑल अबाउट द पोस्ट प्रोडक्शन जॉब्स इन मूवीज लाइक डबिंग फॉली साउंड इफेक्ट VFX कलर करेक्शन CG एंड ऑल। छपाक मूवी का सेट बनाया जा रहा है, छपाक कोई शायद मॉल बनाया है उसको बना रहे हैं यहाँ पर, जैसे रियल मॉल में शूट नहीं कर सकते ना इसलिए यहाँ पर करेंगे। चलिए मूवी कॉल्ड छपाक और दीपिका पादुकोण, सो वे शी इज प्लेइंग एसिड विक्टिम राइट एसिड एक्टर्स केम हियर इन हेलीकॉप्टर इफ दे आर आउटसाइड आउट ऑफ मुंबई। तो देखो किना पायो प्रेम रतन धन पायो मैंने पैलेस ऑन राइट साइड इवन दैट पैलेस इज यूज्ड इन शूटिंग। ढेर सारे रंगों से रंग दिया जाएगा और जब सलमान खान यहाँ दिंग चिका करेंगे तो जगह कैसी लगेगी हम आपको दिखाते हैं। वेल दिस फेमस सॉन्ग ऑफ सलमान खान मूवी कॉल्ड रेडी वाज शॉट सलमान खान है कहाँ भाई वैनी दोस्तों वैंडी वन सलमान खान की बोल रहे हैं ये SIDV जो साई लिखा हुआ है ना ये सलमान खान की वैनिटी है ब्लैक वाली थोड़ी सी ब्लैक है यही तो साई लिखा हुआ ऐसे आई 27 नंबर है इसका दिस इज दी वैनिटी ऑफ सलमान खान। तो इस गाड़ी में कौन है 2121 गाड़ी में दर हल्का सा इसे करो साइड में दिखेगा आपको एक्टर दिखेगा आगे बैठा अली फजल है अली फजल में कौन है ये जो आगे बैठा है अली फजल था सलमान की पर्सनैलिटी दोस्तों ये वाली हाँ जी इतने मैं वॉश ओवर कर रहा है क्योंकि उत्थे हवा बहुत चल रही थी जिसे करके बफ की आवाज़ बहुत ज़्यादा कैप्चर हुई है तो या इतने सानू ब्रेक मिली सी भी उसे फोटो फोटो खिंच लो कोई वधिया आंदियां ने तो कोई भी फॉरन का सीन शूट करना हो तो उरे सैट लगाया जाता है वो पिछे पवई लेक है प्रेम रतन धन पायो च भी जी लेक वगैरह यूज हुई है ना महाराजा का महल वो भी उत्थे बनया हुआ है तो
ਜਾਂ ਕੋਈ ਫੋਰਨ ਦਾ ਸੀਨ ਸ਼ੂਟ ਕਰਨਾ ਹੋਵੇ ਤਾਂ ਉਰੇ ਸੈੱਟ ਲੱਗਦੇ ਨੇ ਅਤੇ ਬੈਕਗਰਾਊਂਡ 'ਤੇ ਉਹਨਾਂ ਨੂੰ ਕੈਪਚਰ ਕਰ ਦਿੱਤਾ ਜਾਂਦਾ ਅਤੇ ਬੇਸਿਕਲੀ ਇਹਨਾਂ ਨੇ ਵਧੀਆ ਬਣਾਇਆ ਹੋਇਆ ਹਰ ਚੀਜ਼ ਨੂੰ ਅਹਿਮੀਅਤ ਦਿੱਤੀ ਹੋਈ ਹੈ ਹਰ ਤਰ੍ਹਾਂ ਦਾ ਸੀਨ ਸ਼ੂਟ ਕਰਨ ਲਈ ਉਰੇ ਹਰੇਕ ਤਰ੍ਹਾਂ ਦੀ ਚੀਜ਼ ਹੈ ਇਸ ਕਰਕੇ ਅੱਜ ਫਿਲਮ ਸਿਟੀ ਦਾ ਇੰਨਾ ਨਾਮ ਹੈ ਅਤੇ ਮੋਸਟਲੀ ਡਾਇਰੈਕਟਰਸ ਉਰੇ ਸ਼ੂਟ ਕਰਨਾ ਪ੍ਰੈਫਰ ਕਰਦੇ ਨੇ ਅਤੇ ਆ ਸਭ ਵਧੀਆ ਅਤੇ ਉਹ ਪਿੱਛੇ ਸਾਡਾ ਗਾਈਡ ਹੈ ਬੜਾ ਮਸਤ ਬੰਦਾ ਅੰਗਰੇਜ਼ਾਂ ਨੂੰ ਸਮਝਾ ਰਿਹਾ ਦੋ ਅੰਗਰੇਜ਼ ਇਰਾਨ ਤੋਂ ਆਏ ਸੀਗੇ ਅਤੇ ਯਾ ਦੈਟਸ ਇਟ ਬਾਕੀ ਫੋਟੋ ਫੋਟੋਆਂ ਖਿੱਚ ਕੇ ਮਿਲਦੇ ਹਾਂ ਅਤੇ ਪਹਿਲਾਂ ਆਹ ਦੱਸੋ 650 ਦਿਨਾਂ ਵਸੂਲ ਹੈ ਜਾਂ ਨਹੀਂ ਠੀਕ ਹੈ ਥੋੜ੍ਹਾ ਜਿਹਾ ਜ਼ਿਆਦਾ ਪਰ ਓਕੇ ਹੈ ਕੀ ਤੁਹਾਡੀ ਫੋਟੋ ਖਿੱਚਾਂ ਇੱਕ ਮਿੰਟ ਜੇਠੇ ਲਾਲ ਵਾਲਾ ਮੰਦਰ ਦਿਖਾਈਏ ਜੇਠਾ ਲਾਲ ਜਿੱਥੇ ਉਹ ਹਵਨ ਜਿਹਾ ਕਰਾਉਂਦਾ ਹੁੰਦਾ ਸੁੰਦਰ ਲਈ ਉਹਦੇ ਸਾਲੇ ਲਈ ਪਪੀਤਾ ਜੀ ਮਿਲ ਜਾਣੂ ਹਾਂ ਹਾਂ ਉਹੀ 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 ਉਹ ਰਿਹਾ ਮੰਦਰ ਸਾਡੇ ਸਾਹਮਣੇ ਰਾਈਟ ਦੇ ਸ਼ੂਟ ਚੱਲ ਰਿਹਾ ਸ਼ੂਟ ਪਤਾ ਨਹੀਂ ਕਿਹੜੇ ਸੀਰੀਅਲ ਦਾ ਗਾਈਡ ਨੇ ਦੱਸਿਆ ਸੀ ਅਸੀਂ ਭੁੱਲ ਗਏ ਭੱਜ ਕੇ ਹਾਂ ਉਹ ਭੱਜ ਕੇ ਪੋਪੜ ਲਾਲ ਨੂੰ ਕੁੜੀ ਵੀ ਉਹਦੀ ਲੱਭਦੀ ਹੈ ਹਨਾ ਉਹੀ ਮੰਦਰ ਹੈ ਸ਼ੂਟ ਚੱਲ ਰਿਹਾ ਸ਼ੂਟ 'ਤੇ ਤਾਂ ਜਾ ਨਹੀਂ ਸਕਦੇ ਬਟ ਆਹ ਦੇਖੋ ਤਾਮ ਜਾਮ ਇਹਨਾਂ ਦਾ ਕਿੱਡਾ ਜਗਾੜਮੈਂਟ ਆ ਫਿਲਮ ਮੇਕਿੰਗ ਸੌਖੀ ਨਹੀਂ ਆ ਦੋ ਬੰਦਿਆਂ ਨੂੰ ਕਹਿੰਦੇ ਉਡਾਉਣਾ ਇਹਨਾਂ ਨੇ ਮਤਲਬ ਕੋਈ ਇਹੋ ਜਿਹਾ ਸੀਨ ਆ ਵੀ ਇੱਥੋਂ ਦੀ ਕਦੇ ਬੰਬ ਬੁੰਬ ਫਟਿਆ ਕੋਈ ਪਤਾ ਨਹੀਂ ਉਹਨਾਂ ਨੇ ਉੱਡ ਕੇ ਜਾਣਾ ਥੱਲੇ ਕਰਨਗੇ ਅਤੇ ਕੁਛ ਇਹੋ ਜਿਹਾ ਸੀਨ ਆ ਸੋ ਟੂਰ ਵਾਜ਼ ਔਸਮ ਨਾਓ ਬੈਕ ਟੂ ਮੁੰਬਈ ਦੀ ਰਿਕਸ਼ਾ ਫਿਲਹਾਲ ਚੱਲੇ ਹਾਂ ਖਾਣ ਪੀਣ ਜੂਹੂ ਜੂਹੂ ਜਾ ਰਹੇ ਹਾਂ ਹੈ ਨਾ ਹੁਣ ਜੂਹੂ ਬੀਚ 'ਤੇ ਰੌਣਕਾਂ ਦੇਖੀਏ ਪਰ ਸੋਭਾ ਜ਼ਿਆਦਾ ਸੋਹਣਾ ਕਹਿੰਦੇ ਜੂਹੂ 'ਤੇ ਗੰਦ ਗੁੰਦ ਬਹੁਤ ਪਾਇਆ ਹੋਇਆ ਲੋਕਾਂ ਨੇ ਆ ਪੀ ਕੇ ਉੱਥੇ ਸਿੱਟੀ ਜਾਂਦੇ ਨੇ ਟਰੂ ਇੰਡੀਅਨ ਚਲੋ ਵਰਸੋਵਾ ਬੀਚ ਦੇਖਦੇ ਹਾਂ ਕਿਹੋ ਜਿਹਾ ਹੁੰਦਾ ਹਾਂਜੀ ਹੁਣ ਤਿਆਰੀਆਂ ਨੇ ਜੂਹੂ ਬੀਚ ਜਾਣ ਦੀਆਂ ਪਰ ਰਾਹ 'ਚ ਸਾਨੂੰ ਦੇਖ ਗਿਆ ਅਮਿਤਾਭ ਬੱਚਨ ਦਾ ਘਰ ਅੱਜ ਕੱਲ੍ਹ ਸਾਡੇ ਉਸਤਾਦ ਦਾ ਘਰ ਹੈ ਦੇਖ ਕੇ ਹੀ ਜਾਣਾ ਹੁਣ ਇਹ ਥੋੜ੍ਹੀ ਦੇਰ 'ਚ ਕਹਿ ਰਹੇ ਨੇ ਉਹ ਨਿਕਲੂਗਾ ਉੱਧਰੋਂ ਹੈ ਆਉਣਾ ਉੱਥੇ ਕਿਤੇ ਆਊਗਾ ਜਿੱਦਾਂ ਸਾਰੇ ਦੇਖ ਰਹੇ ਨੇ ਦੇਖੀ ਚੱਲੋ ਉਹ ਦੇਖੋ ਘਰ ਦਾ ਨਾਮ ਤਾਂ ਪਤਾ ਨਹੀਂ ਕੀ ਆ ਬਟ ਉੱਥੇ ਨਿਕਲੂਗਾ ਉਹ ਹੁਣ ਇਹ ਚੱਲੇ ਨੇ ਬੋਡੀਗਾਰਡ ਦੀਆਂ ਮਿੰਨਤਾਂ ਕਰਨ ਵੀ ਸਾਨੂੰ ਅੰਦਰ ਵਾੜ ਲਓ ਟੂ ਆਵਰਸ ਲੇਟਰ ਅਮਿਤਾਭ ਬੱਚਨ ਤਾਂ ਹੈਗਾ ਲਖਨਊ 'ਚ ਅਤੇ ਹੁਣ ਅਸੀਂ ਗੱਡੀ ਖਿੱਚੀ ਹੈ ਧਰਮਿੰਦਰ ਦੇ ਘਰ ਦੀ ਅਤੇ ਧਰਮਿੰਦਰ ਨੂੰ ਸੁਣਿਆ ਕਹਿੰਦੇ ਸਾਹਮਣੇ ਵਾਲਿਆਂ ਨੂੰ ਅੰਦਰ ਜਾਣ ਦਿੰਦੇ ਨੇ ਬਾਕੀ ਦੇਖਦੇ ਹਾਂ ਜੇ ਮਿਲੇ ਤਾਂ ਤੁਹਾਨੂੰ ਮਿਲਾਵਾਂਗੇ ਅਤੇ ਥੰਬਨੇਲ ਵੀ ਉਹਦਾ ਲਗਾ ਦਾਂਗੇ ਕੀ ਬੋਲਿਆ ਦੁਬਾਰਾ ਬੋਲੋ ਇਹਦੇ ਮੂਹਰੇ ਬੋਲੋ ਸਾਰੇ ਸੁਣਨਗੇ ਨਾ ਵਾੜਿਆ ਕੋਈ ਨਹੀਂ ਫਿਰ ਕੀ ਆ ਸਾਹਮਣੇ ਵਾਲਾ ਹਾਂ ਬਈ ਇੱਜ਼ਤ ਦਾ ਸਵਾਲ ਹੈ ਸਾਹਮਣੇ ਵਾਲਾ ਲਿਓ ਲਾਈਕ ਕਰੋ ਜੇ ਤੁਸੀਂ ਚਾਹੁੰਦੇ ਹੋ ਅੰਦਰ ਜਾਈਏ ਅਸੀਂ ਅਗਲੀ ਵਾਰੀ ਸਪੈਸ਼ਲ ਪਰਮਿਸ਼ਨ ਲੈ ਕੇ ਜਾਵਾਂਗੇ ਸੰਨੀ ਦਿਓਲ ਤੋਂ ਐਮ ਪੀ ਆਖਲਾ ਇਹ ਪਤਾ ਨਹੀਂ ਕਿਹਦਾ ਘਰ ਹੈ ਸ਼ਿਵਾ ਸ਼ਕਤੀ ਕਿਹਦਾ ਘਰ ਹੈ ਇਹ ਅਜੇ ਦੇਵਗਨ ਘਰ ਉਹ ਚੱਲਿਆ ਹੋਇਆ ਕਿਤੇ ਬਾਹਰ ਆਊਗਾ ਚੱਲਿਆ ਗੱਡੀ ਲੱਗੀ ਤਾਂ ਹੈ ਉਹ ਮੋੜ ਕੇ ਐਂ ਲਾਈ ਅਗਲੇ ਨੇ ਜਾਣਾ ਉਹਨੇ ਕਿਤੇ ਚਾਰ ਕਦਮ ਤੁਰੇ ਸੀਗੇ ਅੱਜ ਦੇਵਗਨ ਘਰ ਆ ਗਿਆ ਇਹ ਤਾਂ ਮੈਨੂੰ ਲੱਗਦਾ ਲੋੜੀ ਨੂੰ ਪੇਚੇ ਪੂਚੇ ਲਾਉਂਦੇ ਹੋਣਗੇ ਇੰਨੀ ਨੇੜੇ ਨੇੜੇ ਘਰ ਆ ਗਿਆ ਅਮਿਤਾਭ ਬੱਚਨ ਹੋ ਜਾਂਦਾ ਗੱਡੀ ਖਿੱਚਤੀ ਜੂਹੂ ਬੀਚ ਨੂੰ ਅਤੇ ਬੀਚ 'ਤੇ ਜੋ ਦੇਖਣ ਚੱਲੇ ਹਾਂ ਉਹ ਤੁਹਾਨੂੰ ਵੀ ਪਤਾ ਪਰ ਸਾਨੂੰ ਵੀ ਪਤਾ ਕਿ ਸਾਨੂੰ ਨਹੀਂ ਮਿਲਣਾ ਠੀਕ ਹੈ ਗੋਆ ਤੇ ਮੁੰਬਈ 'ਚ ਫਰਕ ਆ ਵੀਰੇ ਹਾਂ ਗੋਆ ਦਾ ਬਣਿਆ ਸੀਗਾ ਪ੍ਰੋਗਰਾਮ ਪਰ ਗੋਆ ਦੇ ਬੀਚ ਹੋ ਗਏ ਨੇ ਬੰਦ ਬਰਸਾਤਾਂ ਕਰਕੇ ਉੱਥੇ ਜਾਣ ਦਾ ਸਾਨੂੰ ਫਿਰ ਫਾਇਦਾ ਨਹੀਂ ਲੱਗਿਆ ਹੁਣ ਟਾਈਮ ਪਾਸ ਕਰਨ ਸਾਨੂੰ ਪਿੰਡ ਵਾਲਿਆਂ ਨੂੰ ਹੁੰਦਾ ਹੀ ਹੈ ਬੀਚ ਨਾ ਪਿਆ ਸਾਡੀ ਕਿਸਮਤ ਮਾੜੀ ਹੈ ਸਵੇਰ ਦੀ ਅੱਜ ਦੁਖੀ ਆ ਗਿਆ ਮੈਂ ਤਾਂ ਚੱਲ ਯਾਰ ਵਰਸੋਵਾ ਵੀ ਚੱਲੀ ਵਰਸੋਵਾ ਵੀ ਬੰਦ ਹੀ ਹੋਣਾ ਸ਼ਿਟ ਮੈਨ ਕੀ ਕਰੀਏ ਫਿਰ ਅੱਜ ਕਿਸਮਤ ਮਾੜੀ ਹੈ ਸਰ ਸੁਖੀ ਮਨ ਨਾ ਮਨ ਆਪਣੇ ਦੇ ਟੂਣਾ ਕੀਤਾ ਕਿਸੇ ਨੇ ਅੱਜ ਸਵੇਰ ਦੀ ਸਾਡੀ ਕਿਸਮਤ ਖਰਾਬ ਚੱਲ ਰਹੀ ਹੈ ਪਹਿਲਾਂ ਮੀਂਹ ਪੈ ਗਿਆ ਹੁਣ ਬੀਚ ਬੰਦ ਹੈ ਮੌਲ ਚੱਲੀਏ ਫਿਰ ਉਹੀ ਆਪਸ਼ਨ ਬਚਦਾ Thank you.
ਬਹੁਤ ਹੀ ਬੁਰਾ ਲੱਗਿਆ ਯਾਰ ਦੇਖ ਕੇ ਸਮੁੰਦਰ ਦਾ ਜੋ ਹਾਲ ਕੀਤਾ ਆਪਣੇ ਲੋਕਾਂ ਨੇ, ਆਪਣੇ ਲੋਕ ਹਟਦੇ ਨਹੀਂ, ਕੀ ਕਰੀਏ ਸਰ। ਹੁਣ ਦੇਖੋ ਬੋਂਬੇ ਦਾ ਜਿੰਨਾ ਵੇਸਟ ਹੈ ਉਹ ਸਾਰਾ ਓਸ਼ਨ ਡਿਸਪੋਜ਼ ਕਰ ਰਹੇ ਨੇ ਲੋਕ। ਤੇ ਇੱਕ ਬਹੁਤ ਹੀ ਸਿੰਪਲ ਲਾਅ ਆ ਵੀ ਐਵਰੀ ਐਕਸ਼ਨ ਹੈਜ਼ ਐਨ ਇਕੁਅਲ ਐਂਡ ਆਪੋਜ਼ਿਟ ਰਿਐਕਸ਼ਨ, ਰਾਈਟ? ਜੋ ਬੀਜੇ ਆ ਉਹ ਹੀ ਵੱਢਣਾ ਪਊਗਾ। ਅੱਜ ਤੁਸੀਂ ਸਮੁੰਦਰ ਨੂੰ ਗੰਦ ਦੇ ਰਹੇ ਹੋ, ਕੱਲ੍ਹ ਨੂੰ ਸਮੁੰਦਰ ਨੇ ਉਹੀ ਗੰਦ ਪੁੱਟਣਾ, ਹੈ ਨਾ? ਤੇ ਬਹੁਤ ਹੀ ਗੰਦਾ ਲੱਗਿਆ ਯਾਰ ਦੇਖ ਕੇ। ਇਨਫੈਕਟ ਜਿਹੜੇ ਸੈਂਡ ਵਾਲੇ ਬੀਚ ਹੁੰਦੇ ਨੇ ਉੱਥੇ ਵੀ ਅਸੀਂ ਤੁਰ ਨਹੀਂ ਸੀ ਪਾ ਰਹੇ ਕਿਉਂਕਿ ਉੱਥੇ ਲੋਕਾਂ ਨੇ ਬੀਅਰ ਦੀ ਬੋਟਲਸ ਤੂੜੀਆਂ ਪਈਆਂ ਨੇ, ਕੱਚ ਕੱਚ ਹੋਇਆ ਪਿਆ। ਤੁਸੀਂ ਮੇਰੀ ਵੀਡੀਓਜ਼ ਦੇਖਿਓ, ਮੈਂ ਸ਼ੂਜ਼ ਪਾ ਕੇ ਬੀਚ ਤੇ ਤੁਰਿਆ, ਮੈਂ ਨੰਗੇ ਪੈਰ ਤੁਰ ਨਹੀਂ ਸੀ ਪਾ ਰਿਹਾ। ਬਹੁਤ ਹੀ ਬੁਰਾ ਲੱਗਦਾ ਯਾਰ ਆਹ ਚੀਜ਼ਾਂ ਦੇਖ ਕੇ। ਆਪਾਂ ਸਾਰਿਆਂ ਨੂੰ ਸੁਧਰਨ ਦੀ ਲੋੜ ਹੈ, ਸਿਰਫ ਉਹ ਮੈਂ ਨਹੀਂ ਆ ਤੁਸੀਂ ਨਹੀਂ, ਸਾਰਿਆਂ ਨੂੰ। ਜੇ ਕੋਈ ਕਰਦਾ ਉਹ ਰੋਕਣਾ ਵੀ ਜ਼ਰੂਰੀ ਹੈ ਨਾ। ਬਾਕੀ ਚਲੋ ਲੋਕਾਂ ਨੇ ਨਾ ਤਾਂ ਕਿਸੇ ਦੀ ਮੰਨਣੀ ਹੈ। ਲੈਟਸ ਕੰਟੀਨਿਊ। ਯਾ ਗਾਇਜ਼, ਦਿਸ ਵਾਜ਼ ਆਰ ਡੇ 2 ਇਨ ਮੁੰਬਈ। ਸੋਰੀ ਉਸ ਦਿਨ ਵਲੋਗ ਐਂਡ ਨਹੀਂ ਸੀ ਕਰ ਪਾਇਆ ਕਿਉਂਕਿ ਘੁੰਮ ਫਿਰ ਕੇ ਜਦੋਂ ਬੈੱਡ 'ਤੇ ਪਈ ਦਿਆ ਸੀ ਨਾ ਰਾਤ ਨੂੰ, ਉਦੋਂ ਬਸ ਸਾਰੇ ਡੈਡ ਹੋ ਜਾਂਦੇ ਸੀਗੇ। ਅਤੇ ਯਾ ਇਹ ਵਲੋਗ ਨੂੰ ਜ਼ਿਆਦਾ ਮੈਂ ਰੋ ਰੱਖਿਆ, ਜ਼ਿਆਦਾ ਐਡੀਟਿੰਗ ਨਹੀਂ ਕੀਤੀ ਤਾਂ ਕਿ ਤੁਸੀਂ ਐਕਸਪੀਰੀਅੰਸ ਕਰ ਸਕੋ ਵੀ ਕੀ ਕੁਛ ਉਸ ਵੇਲੇ ਹੋ ਰਿਹਾ ਸੀ ਸਾਡੇ ਨਾਲ, ਜਿੱਦਾਂ ਅਜੇ ਦੇਵਗਨ ਦੇ ਘਰ ਗਏ, ਹੈ ਨਾ? ਪਤਾ ਨਹੀਂ ਸੀ ਕਿਹਦਾ ਘਰ ਹੈ, ਇੱਕਦਮ ਵੀ ਪਤਾ ਲੱਗਿਆ। ਉਹ ਮਤਲਬ ਰੋ ਜਿਹਾ ਰੱਖਿਆ, ਹਾਲਾਂਕਿ ਇੱਕ ਦੋ ਕਲਿਪਸ ਮੈਂ ਸੁੱਖੀ ਦੇ ਕੱਢਤੇ, ਉਹਨੇ ਸਪੈਸ਼ਲ ਕਿਹਾ ਸੀਗਾ। Yeah, that was day 2 in Mumbai. So, ਜੇ ਵਧੀਆ ਲੱਗਾ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਜੇ ਕੋਈ ਗਲਤੀ ਹੋ ਗਈ ਹੋਵੇ, ਅਤੇ ਜੇ ਕੋਈ ਵਲੋਗ ਲਈ ਤੁਹਾਡੇ ਕੋਲ ਆਈਡੀਆਜ਼ ਹੈਗੇ ਨੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ, ਠੀਕ ਹੈ? ਹੁਣ ਇਕੱਲਾ ਬੰਦਾ ਕੀ ਕੁਛ ਕਰੇ, ਹੈ ਨਾ? ਥੋੜ੍ਹੀ ਤੁਸੀਂ ਵੀ ਹੈਲਪ ਕਰ ਦਿਓ। ਅਤੇ ਯਾ ਦੈਟਸ ਇਟ, ਕੀਪ ਪੀਸ। ਆਪਣਾ ਟਾਈਮ ਆਏਗਾ, ਆਏਗਾ ਆਏਗਾ, ਮੈਂ ਕਹਿਣਾ ਹੂੰ ਆਏਗਾ। ਭੁਲੇਖਾ ਫਿਰ ਤੇਰਾ।